टुडे वी विल स्टार्ट चैप्टर फोर सिक्स क्लास सिक्स्थ की एलिमेंट्स ऑफ अ डेमोक्रेटिक गवर्नमेंट. इन दिस चैप्टर वी विल रीड अबाउट द डेमोक्रेटिक गवर्नमेंट एंड व्हाट आर द फंक्शंस ऑफ द डेमोक्रेटिक गवर्नमेंट. इन डेमोक्रेटिक गवर्नमेंट पीपल हैव पावर टू चूज देयर लीडर्स एंड रिप्रेजेंटेटिव्स. एंड before starting the chapter there is a one story. Story is about South Africa. As you know that South Africa is a country that has people of several races. Jithe alag alag dharman de lok rehnde ne, alag alag caste nu belong karde ne. There are black people vi utthe rehnde ne jehde belong karde ne South Africa nu. Whites rehnde ne jehde Britain to settle hon layi itthe aaye si. Indians vi ne who came as laborers and traders. They are colored means they are neither black nor white. Even in Africa also there is a diversity, like India, as we read in chapter 1 about diversity. Jive India ek land hai diversity di, ose tarah jehda Africa ga oh vi land of diversity hai. Theek hai ji. Then is a one story of Maya Naidu. The story bare assi discuss karange. Jehdi Maya Naidu siga hegi a oh ek 11 year South African girl hai jehdi ek town de vich rehndi hai Johannesburg de vich. Oh apne mother di help kar rahi si, clear kar rahi si apna old box, koi purana samaan purane box de vichon kadd rahi si. ਤਾਂ ਉਸਨੇ ਇੱਕ ਸਕ੍ਰੈਪ ਬੁੱਕ ਦੇਖੀ ਜਿਹਦੇ ਜਿਹੜੀ ਪਿਕਚਰਸ ਦੇ ਨਾਲ ਅਤੇ ਨਿਊਜ਼ਪੇਪਰ ਆਰਟੀਕਲਸ ਦੇ ਨਾਲ ਭਰੀ ਹੋਈ ਸੀ. ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪਿਕਚਰਸ ਸੀਗੀਆਂ ਉਹ ਇੱਕ ਯੰਗ ਸਕੂਲ ਬੋਏ ਦੀਆਂ ਸੀਗੀਆਂ ਜਿਹੜਾ 15 ਈਅਰ ਓਲਡ ਸੀਗਾ, 15 ਸਾਲ ਦਾ ਲੜਕਾ ਸੀ ਜਿਹਦੀਆਂ ਉਹ ਪਿਕਚਰਸ ਸੀਗੀਆਂ. ਉਸਦੀ ਮਦਰ ਨੇ ਉਹਨੂੰ ਦੱਸਿਆ ਵੀ ਉਹ ਲੜਕਾ ਕੌਣ ਸੀ. ਠੀਕ ਹੈ, ਜਦੋਂ ਉਸਨੂੰ ਪੁੱਛਦੀ ਹੈ ਆਪਦੇ ਮਦਰ ਨੂੰ ਵੀ ਇਹ ਲੜਕਾ ਕੌਣ ਆ, ਤਾਂ ਮਦਰ ਉਸਦੇ ਦੱਸਦੀ ਹੈ ਵੀ ਜਿਹੜਾ ਇਹ ਲੜਕਾ ਗਾ ਉਸਦਾ ਨੇਮ ਹੈਕਟਰ ਪੀਟਰਸਨ ਹੈ. ਠੀਕ ਹੈ, ਤਾਂ ਉਸਨੂੰ ਪੁਲਿਸ ਨੇ ਗੋਲੀ ਮਾਰ ਦਿੱਤੀ ਸੀ. ਤਾਂ ਮਾਇਆ ਨੂੰ ਬਹੁਤ ਸ਼ੌਕ ਲੱਗਿਆ, ਉਸਨੂੰ ਬਹੁਤ ਧੱਕਾ ਲੱਗਿਆ. ਉਹ ਪੁੱਛਦੀ ਹੈ ਵੀ ਕਿਉਂ ਗੋਲੀ ਮਾਰ ਦਿੱਤੀ ਸੀ. ਤਾਂ ਉਹਦੀ ਮਦਰ ਐਕਸਪਲੇਨ ਕਰਦੀ ਹੈ ਵੀ ਸਾਊਥ ਅਫਰੀਕਾ ਦੇ ਵਿੱਚ ਜਿਹੜੀ ਪਹਿਲਾਂ ਗਵਰਨਮੈਂਟ ਸੀਗੀ ਉਹ ਐਪਰਥਾਈਡ ਲਾਜ਼ ਨੂੰ ਫੋਲੋ ਕਰਦੀ ਸੀ. ਠੀਕ ਹੈ, ਐਪਰਥਾਈਡ ਮੀਨਸ ਸੈਪਰੇਸ਼ਨ ਔਨ ਦਾ ਬੇਸਿਸ ਆਫ ਰੇਸ. ਅਲੱਗ ਅਲੱਗ ਜਾਤਾਂ ਧਰਮਾਂ ਦੇ ਆਧਾਰ 'ਤੇ ਭੇਦਭਾਵ ਹੁੰਦਾ ਸੀ ਲੋਕਾਂ ਦੇ ਨਾਲ. ਕਲੀਅਰ, ਜਿਹੜੇ ਸਾਊਥ ਅਫਰੀਕਨ ਪੀਪਲ ਸੀਗੇ ਉਹ ਵਾਈਟ, ਬਲੈਕ, ਇੰਡੀਅਨ ਅਤੇ ਕਲਰਡ ਰੇਸਿਸ. ਕਲਰਡ ਰੇਸਿਸ ਮੀਨਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਾ ਜ਼ਿਆਦਾ ਬਲੈਕ ਨਾ ਜ਼ਿਆਦਾ ਵਾਈਟ, ਉਹ ਲੋਕ ਕਲਰਡ ਰੇਸਿਸ ਦੇ ਅੰਡਰ ਆਉਂਦੇ ਸੀਗੇ. ਇਸ ਤਰ੍ਹਾਂ ਧਰਮਾਂ ਦੇ ਆਧਾਰ 'ਤੇ, ਠੀਕ ਹੈ, ਜਾਂ ਜਿਵੇਂ ਕਲਰ ਦੇ ਆਧਾਰ 'ਤੇ ਭੇਦਭਾਵ ਹੁੰਦਾ ਸੀ ਉਸ ਟਾਈਮ ਦੇ ਉੱਪਰ, ਲੋਅ ਦੇ ਅਕੋਰਡਿੰਗ ਜਿਹੜੀਆਂ ਕੁਝ ਰੇਸਿਸ ਸੀਗੀਆਂ ਉਹਨਾਂ ਨੂੰ ਅਲਾਓ ਨਹੀਂ ਸੀਗਾ. ਠੀਕ ਹੈ, ਵੀ ਉਹ ਇੱਕ ਦੂਸਰੇ ਦੇ ਨੇੜੇ ਆ ਸਕਣ. ਅਤੇ ਉਹਨਾਂ ਨੂੰ ਕਈ ਫੈਸਿਲਿਟੀਜ਼ ਵੀ ਨਹੀਂ ਮਿਲਦੀਆਂ ਸੀ, ਜਿਵੇਂ ਹੋਸਪਿਟਲ ਦੇ ਵਿੱਚ ਵੀ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਜਾਂਦਾ ਸੀ. ਠੀਕ ਹੈ, ਸਾਰੀਆਂ ਅਪਰਚੁਨਿਟੀਜ਼ ਉਹਨਾਂ ਨੂੰ ਨਹੀਂ ਮਿਲਦੀਆਂ ਸੀ. ਠੀਕ ਹੈ, ਤਾਂ ਮਾਇਆ ਨੂੰ ਇਹ ਚੀਜ਼ਾਂ ਸੁਣ ਕੇ ਆਪਦੇ ਕੰਨਾਂ 'ਤੇ ਵਿਸ਼ਵਾਸ ਨਹੀਂ ਹੋਇਆ. ਠੀਕ ਹੈ, ਤਾਂ ਉਹਦੇ ਮਦਰ ਉਸਨੂੰ ਦੱਸਦੇ ਨੇ ਗੁੱਸੇ ਦੇ ਨਾਲ ਅਤੇ ਵੀ ਉਹਨਾਂ ਦੀ ਜਿਹੜੀ ਐਪਰਥਾਈਡ ਲਾਈਫ ਸੀ ਉਹ ਕਿਵੇਂ ਨਿਕਲੀ. ਠੀਕ ਹੈ, ਉਸ ਟਾਈਮ 'ਤੇ ਕੀ ਕੁਛ ਹੁੰਦਾ ਸੀ. ਸ਼ੀ ਟੋਲਡ ਮਾਇਆ ਦੈਟ ਇਨ ਦੋਜ਼ ਡੇਜ਼, ਉਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ ਸੀਗਾ. ਈਵਨ ਜਿਹੜੇ ਹੋਸਪਿਟਲ ਸੀਗੇ, ਉਹਦੇ ਮਦਰ ਉਹਨੂੰ ਦੱਸਦੇ ਨੇ ਵੀ ਈਵਨ ਜਿਹੜੇ ਹੋਸਪਿਟਲ ਸੀ ਉਸ ਟਾਈਮ ਦੇ ਉਹ ਵੀ ਸੈਪਰੇਟ ਸੀਗੇ. ਐਂਬੂਲੈਂਸਿਸ ਵੀ ਸੈਪਰੇਟ ਸੀਗੀਆਂ. ਵਾਈਟ ਪੀਪਲ ਦੇ ਲਈ ਬੈਲ ਇਕਿਊਪਡ ਹੁੰਦੀ ਸੀ, ਠੀਕ ਹੈ, ਜਿਹਦੇ ਵਿੱਚ ਸਾਰੀਆਂ ਫੈਸਿਲਿਟੀਜ਼ ਹੁੰਦੀਆਂ ਸੀ. ਪਰ ਬਲੈਕ ਸੀਗੇ ਜਿਹੜੇ ਉਹਨਾਂ ਨੂੰ ਪੂਰੀਆਂ ਫੈਸਿਲਿਟੀਜ਼ ਵਾਲੇ ਹੋਸਪਿਟਲ ਜਾਂ ਜਿਹੜੀਆਂ ਐਂਬੂਲੈਂਸ ਸੀਗੀਆਂ ਉਹ ਨਹੀਂ ਮਿਲਦੀਆਂ ਸੀ. ਕਲੀਅਰ, ਅਤੇ ਉਹਨਾਂ ਨੂੰ ਸੈਪਰੇਟ ਉਹਨਾਂ ਦੀਆਂ ਟ੍ਰੇਨ ਬੱਸਿਸ ਸੀਗੀਆਂ ਜਿਹੜੀਆਂ ਉਹ ਵੀ ਅਲੱਗ ਅਲੱਗ ਹੁੰਦੀਆਂ ਸੀ. ਬੱਸ ਸਟੋਪ ਵੀ ਈਵਨ ਡਿਫਰੈਂਟ ਹੁੰਦੇ ਸੀਗੇ. ਜਿਹੜੇ ਨੋਨ ਵਾਈਟਸ ਸੀਗੇ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਵੀ ਨਹੀਂ ਸੀਗਾ. ਜਿਹੜੀ ਵੈਸਟ ਲੈਂਡ ਸੀ, ਸਭ ਤੋਂ ਅੱਛੀ ਲੈਂਡ ਸੀ ਜਿਹੜੀ ਕੌਂਟਰੀ ਦੀ, ਉਹ ਰਿਜ਼ਰਵ ਕੀਤੀ ਗਈ ਸੀ ਵਾਈਟ ਲੋਕਾਂ ਦੇ ਲਈ. ਜਿਹੜੇ ਨੋਨ ਵਾਈਟ ਸੀਗੇ ਉਹ ਵਰਸਟ ਏਰੀਆ ਦੇ ਵਿੱਚ ਰਹਿੰਦੇ ਸੀ. ਠੀਕ ਹੈ, ਦਸ ਜਿਹੜੇ ਬਲੈਕਸ ਅਤੇ ਕਲਰਡ ਪੀਪਲ ਸੀਗੇ ਉਹਨਾਂ ਨੂੰ ਵਾਈਟ ਦੀ ਤਰ੍ਹਾਂ ਇਕੁਅਲ, ਮਤਲਬ ਕਿ ਉਹਨਾਂ ਦੇ ਇਕੁਅਲ ਨਹੀਂ ਸੀ ਮੰਨਿਆ ਜਾਂਦਾ. ਵਨ ਬਲੈਕ ਟਾਊਨਸ਼ਿਪ ਵਾਜ਼ ਦਾ ਸਾਊਥ ਵੈਸਟਰਨ ਟਾਊਨਸ਼ਿਪ ਸੀਗਾ ਨੇਮ ਆ ਇੱਕ, ਜਿੱਥੇ ਕਾਲੇ ਲੋਕ ਰਹਿੰਦੇ ਸੀ. ਕੀ ਨੇਮ ਸੀ ਉਸ ਟਾਊਨ ਦਾ? ਸਾਊਥ ਵੈਸਟਰਨ ਟਾਊਨਸ਼ਿਪ ਸਵੈਟੋ. ਹੈਕਟਰ ਪੀਟਰਸਨ ਉੱਥੇ ਰਹਿੰਦਾ ਸੀ ਅਤੇ ਉਹ ਉਸਦੇ ਕਲਾਸਮੇਟ ਸੀਗੇ ਜਿਹੜੇ ਉਹਨਾਂ ਨੇ ਜਿਹੜੇ ਅਫਰੀਕਨ ਲੈਂਗੁਏਜ ਵਾਲੇ ਸਕੂਲ ਸੀ ਉੱਥੇ ਉਹ ਪੜ੍ਹਦੇ ਸੀ ਅਤੇ ਉਹਨਾਂ ਨੇ ਪ੍ਰੋਟੈਸਟ ਕਰਨ ਲਈ ਜੁਆਇਨ ਹੋਏ ਸਾਰੇ ਪੀਟਰਸਨ ਅਤੇ ਉਸਦੇ ਜਿਹੜੇ ਫਰੈਂਡ ਸੀਗੇ. ਠੀਕ ਹੈ, ਦਿਸ ਵਾਜ਼ ਦਾ ਲੈਂਗੁਏਜ, ਇਹ ਉਹ ਲੈਂਗੁਏਜ ਸੀਗੀ
ਜਿਹੜੇ ਚਿੱਟੇ ਬੋਲਦੇ ਸੀ, ਵਾਈਟ ਪੀਪਲ ਬੋਲਦੇ ਸੀ, ਅਫਰੀਕੀਅਨਸ ਉਹ ਲੈਂਗੁਏਜ ਸੀ ਜਿਹੜੇ ਵਾਈਟ ਪੀਪਲ ਬੋਲਦੇ ਸੀ। ਹੈਕਟਰ ਅਤੇ ਜਿਹੜੇ ਉਹਦੇ ਸਕੂਲ ਫਰੈਂਡਸ ਸੀਗੇ ਉਹ ਨੂੰ ਫੋਰਸ ਕੀਤਾ ਜਾਂਦਾ ਸੀ ਵੀ ਉਹ ਯੂਲੂ ਲੈਂਗੁਏਜ ਹੀ ਲਰਨ ਕਰਨ, ਠੀਕ ਹੈ। ਉਹਨਾਂ ਨੂੰ ਅਫਰੀਕਨਸ ਲੈਂਗੁਏਜ ਨਹੀਂ ਪੜ੍ਹਾਈ ਜਾਂਦੀ ਸੀ, ਉਹਨਾਂ ਨੂੰ ਯੂਲੂ ਲੈਂਗੁਏਜ ਹੀ ਪੜ੍ਹਾਈ ਜਾਂਦੀ ਸੀ। ਜਿਹੜੀ ਸਾਊਥ ਅਫਰੀਕਨ ਪੁਲਿਸ ਸੀ ਉਹਨਾਂ ਨੇ ਇਸ ਪ੍ਰੋਟੈਸਟ 'ਤੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਅਤੇ ਉਹਨਾਂ ਨੇ ਜਿਹੜਾ ਇਕੱਠ ਹੋਇਆ ਸੀਗਾ, ਠੀਕ ਹੈ, ਉਹਦੇ ਉੱਪਰ ਗੋਲੀਆਂ ਚਲਾ ਦਿੱਤੀਆਂ। ਇੱਕ ਗੋਲੀ, ਇੱਕ ਬੁਲੇਟ ਹੈਕਟਰ ਨੂੰ ਲੱਗੀ ਤਾਂ ਹੈਕਟਰ ਦੀ ਡੈਥ ਹੋ ਗਈ। ਕਿੰਨੀ ਡੇਟ ਨੂੰ? 16 June 1976, ਕਲੀਅਰ। 1976 ਦੇ ਵਿੱਚ ਉਹਦੀ ਡੈਥ ਹੋ ਗਈ ਸੀ। ਉਹਦੀ ਇੱਕ ਜਿਹੜੀ ਬੁਲੇਟ ਪੁਲਿਸ ਨੇ ਚਲਾਈ, ਗੋਲੀ ਚਲਾਈ ਸੀਗੀ ਤਾਂ ਉਸਦੇ ਜਾ ਕੇ ਲੱਗ ਗਈ ਅਤੇ ਜਿਹੜਾ ਪੀਟਰਸਨ ਸੀਗਾ ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਅਫਰੀਕਨ ਨੈਸ਼ਨਲ ਕਾਂਗਰਸ ਸੀਗੀ ਜਿਹੜੀ, ਉਸਨੇ ਸਟਰਗਲ ਕੀਤਾ ਕਿਹਦੇ ਅਗੇਂਸਟ? ਐਪਰਥਾਈਡ ਲਾਅ ਦੇ ਅਗੇਂਸਟ, ਕਲੀਅਰ। ਬਹੁਤ ਸਾਰੇ ਜਿਹੜੇ ਗਰੁੱਪ ਆਫ ਪੀਪਲ ਸੀਗੇ ਉਹ ਐਪਰਥਾਈਡ ਦੇ ਅਗੇਂਸਟ ਅਫਰੀਕਨ ਨੈਸ਼ਨਲ ਕਾਂਗਰਸ ਦੇ ਅੰਡਰ, ਮਤਲਬ ਕਿ ਉਹਨਾਂ ਦੀ ਇਕੱਠ ਹੋ ਗਿਆ, ਉਹਨਾਂ ਦਾ ਇਕੱਠੇ ਹੋ ਗਏ ਉਹ ਅਫਰੀਕਨ ਨੈਸ਼ਨਲ ਕਾਂਗਰਸ ਪਾਰਟੀ ਦੇ ਅੰਡਰ, ਉਸਦੇ ਜਿਹੜੇ ਨੇਤਾ। ਇਸ ਤੋਂ ਬਾਅਦ ਜਿਹੜੇ ਨੈਨਸਨ ਮੰਡੇਲਾ ਸੀ, ਇੱਕ ਲੀਡਰ ਹੋਏ ਜਿਹੜੇ ਐਪਰਥਾਈਡ ਸਿਸਟਮ ਦੇ ਅਗੇਂਸਟ ਉਹਨਾਂ ਨੇ ਲੜਾਈ ਲੜੀ, ਠੀਕ ਹੈ। ਫਾਈਨਲ 'ਚ ਜਾ ਕੇ ਉਹ ਸਕਸੀਡ ਹੋ ਗਏ। 1994 ਦੇ ਵਿੱਚ ਜਿਹੜਾ ਸਾਊਥ ਅਫਰੀਕਾ ਸੀਗਾ ਉਹ ਇੱਕ ਡੈਮੋਕ੍ਰੈਟਿਕ ਕੰਟਰੀ ਬਣ ਗਿਆ, ਜਿੱਥੇ ਜਿਹੜੇ ਸਾਰੇ ਲੋਕ ਸੀਗੇ ਅਲੱਗ ਅਲੱਗ, ਵਾਈਟ, ਬਲੈਕ, ਠੀਕ ਹੈ, ਕਲਰਡ, ਤਾਂ ਉਹਨਾਂ ਨੂੰ ਸਾਰਿਆਂ ਨੂੰ ਇਕੁਅਲ ਅਧਿਕਾਰ ਮਿਲ ਗਏ, ਠੀਕ ਹੈ। ਸਾਰਿਆਂ ਨੂੰ ਇੱਕੋ ਹੋਸਪਿਟਲ, ਹੁਣ ਸੈਪਰੇਟ ਹੋਸਪਿਟਲ ਨਹੀਂ ਸੀਗੇ, ਸੈਪਰੇਟ ਬੱਸਿਸ ਨਹੀਂ ਸੀਗੀਆਂ, ਸਾਰਿਆਂ ਨੂੰ ਸੇਮ ਰਾਈਟ ਮਿਲ ਗਿਆ। ਨੈਨਸਨ ਮੰਡੇਲਾ ਸੀਗੇ ਜਿਹੜੇ ਲੀਡਰ, ਉਹਨਾਂ ਨੇ ਫੌਟ ਕੀਤਾ, ਲੜਾਈਆਂ ਲੜੀਆਂ, ਠੀਕ ਹੈ। ਜਿਸ ਤਰ੍ਹਾਂ ਇੰਡੀਆ ਦੇ ਵਿੱਚ ਜਦੋਂ ਆਪਾਂ ਨੂੰ ਇੰਡੀਆ ਨੇ ਫਰੀਡਮ ਲਈ ਸੀ, ਬਹੁਤ ਸਾਰੇ ਫਰੀਡਮ ਫਾਈਟਰ ਸੀਗੇ ਜਿਨ੍ਹਾਂ ਨੇ ਇੰਡੀਆ ਦੀ ਆਜ਼ਾਦੀ ਦੇ ਲਈ ਲੜਾਈ ਲੜੀ, ਉਸੇ ਤਰ੍ਹਾਂ ਸਾਊਥ ਅਫਰੀਕਾ ਦੇ ਵਿੱਚ ਨੈਨਸਨ ਮੰਡੇਲਾ ਨੇ ਸਕਸੀਡ ਹੋਏ 1994 ਦੇ ਵਿੱਚ ਸਾਊਥ ਅਫਰੀਕਾ ਨੂੰ ਇੱਕ ਡੈਮੋਕ੍ਰੈਟਿਕ ਕੰਟਰੀ ਬਣਾਉਣ ਦੇ ਵਿੱਚ। ਨੈਕਸਟ, ਇਹ ਇੱਕ ਇੰਟਰੋਡਕਟਰੀ ਵੀਡੀਓ ਸੀ ਇਸ ਚੈਪਟਰ ਦੀ। ਇਸ ਚੈਪਟਰ ਦੇ ਵਿੱਚ ਅਸੀਂ ਫਰਦਰ ਕੀ ਸਟੱਡੀ ਕਰਾਂਗੇ? ਪਾਰਟੀਸਪੇਸ਼ਨ ਕੀ ਹੈ ਡੈਮੋਕ੍ਰੈਟਿਕ ਗਵਰਨਮੈਂਟ ਦੇ ਵਿੱਚ, ਅਦਰ ਵੇਜ਼ ਕਿਹੜੇ ਨੇ ਪਾਰਟੀਸਪੇਸ਼ਨ ਦੇ, ਨੀਡਸ ਟੂ ਰਿਜ਼ੋਲਵ ਕੰਫਲਿਕਟਸ ਅਕੋਰਡਿੰਗ ਟੂ ਜਸਟਿਸ। ਇਨ ਨੈਕਸਟ ਵੀਡੀਓ ਵੀ ਵਿਲ ਡਿਸਕਸ ਅਬਾਊਟ ਦੀਜ਼ ਟੋਪਿਕਸ। ਥੈਂਕ ਯੂ।